ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਦੇ ਉੱਤੇ ਤੇ ਤ੍ਰਿੰਜਨ ਸ਼ੋਅ ਦੇ ਉੱਤੇ ਤੁਹਾਡਾ ਬਹੁਤ ਨਿੱਘਾ ਸਵਾਗਤ। ਮੈਨੂੰ ਖੁਦ ਨੂੰ ਯਕੀਨ ਨਹੀਂ ਹੋ ਰਿਹਾ, ਸੀਜ਼ਨ 10 ਚੱਲ ਰਿਹਾ ਹੁਣ ਆਪਣੇ ਤ੍ਰਿੰਜਨ ਸ਼ੋਅ ਦਾ, ਤੇ ਹਰ ਵਾਰੀ ਤੁਹਾਡੇ ਲਈ ਅਸੀਂ ਨਵੇਂ ਗੈਸਟ ਲੈ ਕੇ ਆਉਂਦੇ ਹਾਂ। ਠੀਕ ਉਸੇ ਤਰ੍ਹਾਂ ਅੱਜ ਵੀ ਇੱਕ ਇੰਨਾ ਪਿਆਰਾ ਗੈਸਟ ਅਸੀਂ ਲੈ ਕੇ ਆਏ ਹਾਂ ਸ਼ੋਅ ਦੇ ਵਿੱਚ, ਜਿਨ੍ਹਾਂ ਦਾ ਨਾਮ ਮੀਨਾਕਸ਼ੀ ਇੱਕ ਆਯੁਰਵੇਦਾ ਸਪੈਸ਼ਲਿਸਟ ਨੇ। is that what we call it? Specialist ਬੋਲਦੇ ਹਾਂ ਅਸੀਂ, ਆਯੁਰਵੇਦਾ ਕੰਸਲਟੈਂਟ। ਇਹਨਾਂ ਨੇ ਸਾਨੂੰ ਸਾਰੀਆਂ ਗੱਲਾਂ ਦੱਸਣੀਆਂ ਨੇ, ਆਯੁਰਵੇਦਾ ਕੀ ਹੁੰਦਾ ਹੈ, ਇਹਦੀ ਹਿਸਟਰੀ ਕੀ ਹੈ, ਤੇ ਉਹਨਾਂ ਗੱਲਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਜਿਹਾ ਤੁਹਾਡੇ ਬਾਰੇ ਅਸੀਂ ਜਾਣ ਲਈਏ। ਮੀਨਾਕਸ਼ੀ, ਤੁਹਾਡਾ ਇੰਟਰਸਟ ਕਿੱਥੋਂ ਪੈਦਾ ਹੋਇਆ ਆਯੁਰਵੇਦਾ ਵਾਸਤੇ? I think ਜਦੋਂ ਕੋਈ ਮੈਨੂੰ ਇਹ ਸਵਾਲ ਪੁੱਛਦਾ, I realize ਕਿ ਜਿਹੜੇ ਆਯੁਰਵੇਦਾ ਦੇ ਜਿਹੜੇ ਸੰਸਕਾਰ ਹੈ, ਜਿਹੜੇ ਪ੍ਰਿੰਸੀਪਲਸ ਹੈ, I think ਮੇਰੇ ਬਚਪਨ ਤੋਂ ਆ। Yeah, I've been around these principles forever, and I think my dad, ਮੇਰੇ dad ਦਾ ਬੜਾ ਵੱਡਾ influence ਸੀ ਉੱਤੇ। I can give you some examples. For example, ਜਦੋਂ ਅਸੀਂ ਛੋਟੇ ਹੁੰਦੇ ਸੀ, so dad ਹਮੇਸ਼ਾ ਆਯੁਰਵੈਦਿਕ ਦੇ ਪ੍ਰਿੰਸੀਪਲਸ ਯੂਜ਼ ਕਰਦੇ ਸੀ, ਪਰ ਸਾਡੇ ਘਰ ਕਦੇ ਕਿਸੇ ਨੇ ਆਯੁਰਵੇਦਾ ਲਫ਼ਜ਼ ਨਹੀਂ ਕਿਸੇ ਨੇ। ਹਾਂਜੀ, ਇਹ ਮੈਂ ਪੁੱਛਣ ਲੱਗੀ ਸੀ। ਕਦੇ ਇਸ ਤਰ੍ਹਾਂ ਵੀ ਹੁੰਦਾ ਨਾ ਕਿ ਅਸੀਂ ਕੋਈ ਚੀਜ਼ ਕਰ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦਾ ਨਾਮ ਕੀ ਹੈ। ਜਿਵੇਂ ਤੁਸੀਂ ਇਹ ਵਰਡ ਯੂਜ਼ ਕੀਤਾ, ਸੰਸਕਾਰ। ਹਾਂਜੀ, ਹੁਣ ਸੰਸਕਾਰ ਵੀ ਇੱਕ ਚੀਜ਼ ਹੈ ਜੋ ਸਾਡੇ ਅੰਦਰ ਹੁੰਦੀ ਹੈ, ਅਸੀਂ ਕਰਦੇ ਹਾਂ। ਜ਼ਰੂਰੀ ਨਹੀਂ ਹੈਗਾ ਕਿ ਅਸੀਂ ਉਹਦਾ ਨਾਂ ਲੈ ਕੇ ਦੱਸਦੇ ਹਾਂ ਕਿ ਇਹ ਜੀ ਕੋਈ ਚੰਗੀ ਚੀਜ਼ ਹੈ ਜਾਂ ਕੋਈ ਗਲਤ ਗੱਲ ਹੈ, ਜਾਂ ਸਾਡੇ ਸੰਸਕਾਰ ਜਿਹੜੇ ਹੁੰਦੇ ਆ। ਸੋ ਦੱਸੋ ਸਾਨੂੰ ਥੋੜਾ ਜਿਹਾ ਹੋਰ। ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਬਚਪਨ ਤੋਂ ਤੁਹਾਡੇ ਫਾਦਰ ਸਾਹਿਬ ਆਯੁਰਵੇਦਾ ਦੇ ਉੱਤੇ ਚੱਲਦੇ ਸੀਗੇ ਬਿਨਾਂ ਜਾਣਦੇ ਹੋਏ। ਪ੍ਰਿੰਸੀਪਲਸ ਤੇ ਜਾਂਦੇ ਸੀ, ਪਰ ਕਦੀ ਆਯੁਰਵੇਦਾ word ਕਦੀ ਨਹੀਂ ਸੀ ਸੁਣਿਆ। ਜਾਣਦੇ ਸੀ that it's something, ਕੋਈ holistic therapy or some modality ਹੈ, ਹਾਂ, ਪਰ ਕਦੀ ਨਾਂ ਨਹੀਂ ਸੁਣਿਆ ਸੀ। So for example, ਮੈਨੂੰ sometimes ਹਾਸਾ ਵੀ ਆਉਂਦਾ, ਡੈਡ ਕਹਿੰਦੇ ਹੁੰਦੇ ਸੀ, ਖਾਧੇ ਤੇ ਨਹੀਂ ਖਾਣਾ। ਇਹ ਸ਼ੋਅ ਜਿਹੜੇ ਸ਼ੁਰੂ ਤੋਂ ਦੇਖ ਰਹੇ ਨੇ, ਸਾਰਿਆਂ ਨੂੰ ਪਤਾ ਕਿ ਆਈ ਲਵ ਕਹਾਵਤਾਂ। ਮੈਂ 2 ਕਿਤਾਬਾਂ ਵੀ ਲਿਖੀਆਂ ਨੇ ਕਹਾਵਤਾਂ ਤੇ। ਮੈਂ ਔਰ ਮੇਰੇ ਫਾਦਰ ਸਾਹਿਬ ਅਕਸਰ ਉਹ ਸਾਰੀਆਂ ਗੱਲਾਂ ਕਹਾਵਤਾਂ 'ਚ ਹੀ ਕਹਿੰਦੇ ਸੀ। ਸੋ ਦਿਸ ਇਜ਼ ਸੋ ਬਿਊਟੀਫੁਲ। ਮੈਂ ਹਮੇਸ਼ਾ ਯਾਦ ਰੱਖੂੰਗੀ, ਖਾਧੇ ਤੇ ਨਹੀਂ ਖਾਣਾ। ਸੋ ਫਰਜ਼ ਕਰੋ ਅਸੀਂ ਡਿਨਰ ਖਾ ਲਿਆ, ਪੇਟ ਭਰ ਲਿਆ, ਨੀਂਦ ਪੈ ਗਈ, ਕੋਈ ਚੀਜ਼ ਦੇਖ ਲਈ, ਰਾਈਟ, we're full up, there's no room, ਪਰ ਕੋਈ ਚੀਜ਼ ਦੇਖ ਲਈ, I'm going to eat it। ਕਹਿੰਦੇ ਸੀ, ਹੁਣ ਤੂੰ ਖਾਣਾ ਖਾਧਾ, ਖਾਧੇ ਤੇ ਖਾਣੀਆਂ, ਤੂੰ ਬਹੁਤ ਪਛਤਾਣਾ, ਬਿਮਾਰ ਹੋਣਾ। ਖਾਧੇ ਤੇ ਨਹੀਂ ਖਾਣਾ, ਨਹੀਂ ਤਾਂ ਪਛਤਾਣਾ। ਇਹ ਨਵੀਂ ਕਹਾਵਤ ਬਣ ਗਈ ਸਾਡੀ। That's it. So dad used to always say that. So, and this is, ਜਦੋਂ ਮੈਂ ਸਟੱਡੀ ਕੀਤਾ ਆਯੁਰਵੇਦਾ, it is the number 1 principle. So ਸਭ ਤੋਂ ਪਹਿਲਾ ਪ੍ਰਿੰਸੀਪਲ ਆਯੁਰਵੇਦਾ ਦਾ ਇਹ ਹੈ ਕਿ ਖਾਧੇ ਤੇ ਨਹੀਂ ਖਾਣਾ। ਤੁਸੀਂ ਆਪਣਾ ਅਗਨੀ ਦੇਖਣਾ, ਆਪਣਾ ਪੇਟ ਦੇਖਣਾ। ਸਭ ਤੋਂ biggest principle, most important thing in Ayurveda is ਆਪਣਾ ਅਗਨੀ ਦਾ ਧਿਆਨ, ਆਪਣੇ digestive system, ਆਪਣੇ metabolic fire ਦਾ ਧਿਆਨ ਰੱਖੋ। ਤੁਸੀਂ 2 ਗੱਲਾਂ ਕਹੀਆਂ ਨੇ, ਇੱਕ ਤੁਸੀਂ ਕਿਹਾ ਮੋਡੈਲਿਟੀ। what does this mean? ਉਹਦਾ ਇਸ ਲਫ਼ਜ਼ ਦਾ ਕੀ ਮਤਲਬ ਹੈ, ਮੋਡੈਲਿਟੀ? ਥੋੜਾ ਜਿਹਾ ਸਾਨੂੰ ਦੱਸੋ। ਅਸੀਂ ਇੱਕਦਮ ਏਡੇ ਵੱਡੇ ਸਬਜੈਕਟ, ਅਸੀਂ ਜਿਵੇਂ ਕਹਿੰਦੇ ਨਾ, we've dived in, so ਥੋੜਾ ਜਿਹਾ let's go back, ਕਿਉਂਕਿ ਕਈ ਲੋਕ ਉਹਨੇ ਪਹਿਲੀ ਵਾਰੀ ਸੁਣਿਆ ਹੋਊਗਾ ਕਈ ਲਫ਼ਜ਼। ਮੋਡੈਲਿਟੀ ਦਾ ਕੀ ਮਤਲਬ ਹੈ? ਮੋਡੈਲਿਟੀ ਦਾ ਮਤਲਬ is very simple. I mean, to avoid overcomplicating it, modality ਦਾ ਮਤਲਬ ਹੈ is just ਇੱਕ ਜ਼ਰੀਆ। So like it's just another form of। ਹਾਂਜੀ, holistic science ਨੂੰ ਜਿਹਨੂੰ ਕਹਿੰਦੇ ਆ, it's different from allopathic। ਹੁਣ ਅਸੀਂ allopathic ਨੂੰ mostly ਜਾਣਦੇ ਆ, ਜਾਂ ਅਸੀਂ ਡਾਕਟਰ ਕੋਲ ਜਾਂਦੇ, ਸਾਨੂੰ medication ਦਿੰਦੇ ਡਾਕਟਰ, medical doctors। Holistic is more natural। ਸੋ ਐਲੋਪੈਥਿਕ ਦਾ ਮਤਲਬ ਹੈ ਅੰਗਰੇਜ਼ੀ ਦਵਾਈਆਂ ਅਸੀਂ ਕਹਿ ਸਕਦੇ ਹਾਂ, ਹਨਾ, ਜਿਹੜੀਆਂ ਸਾਨੂੰ ਆਮ ਤੌਰ ਤੇ ਅੱਜ ਕੱਲ੍ਹ ਮਿਲਦੀਆਂ ਨੇ। ਐਂਡ ਉਹ ਚੀਜ਼ਾਂ ਇੱਕ ਚੀਜ਼ ਨੂੰ ਟਾਰਗੇਟ ਕਰਦੀਆਂ ਨੇ। ਜਿਵੇਂ ਜੇ ਮੈਂ ਕਹਾਂ ਕਿ ਮੇਰੇ ਗੋਡੇ 'ਚ ਦਰਦ ਆ, ਤਾਂ ਉਹਨਾਂ ਨੇ ਸਿਰਫ ਔਰ ਸਿਰਫ ਗੋਡੇ ਦੇ ਦਰਦ ਦੀ ਦਵਾਈ ਦੇਣੀ ਹੈ। ਸੋ ਤੁਸੀਂ ਕਹਿ ਰਹੇ ਹੋ ਕਿ ਆਯੁਰਵੇਦਾ ਮੋਡੈਲਿਟੀ ਇਹ ਹੋਲਿਸਟਿਕ ਦਾ ਮਤਲਬ ਹੈ ਕਿ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਦੇਖਦੇ ਹਾਂ ਕਿ ਸਿਰਫ ਇੱਕ ਚੀਜ਼ ਨਹੀਂ, ਕਿ ਇਹਦਾ ਕਿਸ ਚੀਜ਼ ਨਾਲ ਤਾਲੁਕ ਆ। ਦੂਸਰੀ ਗੱਲ ਤੁਸੀਂ ਕਹੀ ਹੈ ਕਿ ਆਪਣੀ ਅਗਨੀ ਦਾ ਖਿਆਲ ਰੱਖਣਾ ਹੈ। ਅਗਨੀ fire, ਇਹਦਾ ਪਰ in Ayurveda, ਇਹਦਾ what does this mean? So it's basically, if I had to translate it in English, it's our digestive fire. Our digestive system. So Ayurveda 'ਚ ਮੰਨਿਆ ਗਿਆ ਕਿ
majority of ਜਿਹੜੀ ਬਿਮਾਰੀਆਂ ਆ ਪੇਟ ਤੋਂ ਹੀ ਸ਼ੁਰੂ ਹੁੰਦੀਆਂ ਪੇਟ ਤੋਂ ਹਾਂਜੀ yeah so this is very different from Western medicine ਹਾਂਜੀ and that's what I love about Ayurveda and it's the truth and this is and I think it resonates with me because ਮੈਂ ਬਚਪਨ ਤੋਂ ਹੀ ਸੁਣਦੀ ਆਈ ਹਾਂ ਡੈਡ ਹਮੇਸ਼ਾ ਪੇਟ ਦਾ ਹੀ ਪੈਟਾ ਇਹ ਸਾਡੇ ਘਰ even ਜਿੱਦਾਂ ਮਜ਼ਾਕ ਬਣ ਗਿਆ ਸੀ ਡੈਡ ਕਹਿੰਦੇ ਸੀ ਐਨੀ ਪ੍ਰੋਬਲਮ ਤੇਰਾ ਪੇਟ ਖਰਾਬ ਹੈ ਮੈਂ ਕਿਹਾ ਤੁਸੀਂ ਡੈਡ ਨੂੰ ਐਨੀਥਿੰਗ ਪੁੱਛ ਲਓ ਉਹਨਾਂ ਨੇ ਕਹਿਣਾ ਤੇਰਾ ਪੇਟ ਖਰਾਬ ਸੋ ਇੱਕ ਹਾਂਜੀ ਅਸੀਂ ਕਹਿੰਦੇ ਡੈਡ ਜੇ ਮੈਂ ਲਿਟਲ ਫਿੰਗਰ ਵੀ ਦੁਖਦਾ ਤੁਸੀਂ ਕਹਿਣਾ ਉਹਦਾ ਵੀ ਕਾਰਨ ਪੇਟ ਖਰਾਬ ਹੈ but so that's why Ayurveda resonates with me because ਮੈਂ ਬਚਪਨ ਤੋਂ ਆ ਸੁਣਦੇ ਆਏ ਹਾਂ and dad knew something ਉਹ ਵੀ ਆਪਣੇ ancestors ਤੋਂ ਹੀ ਉਹਨਾਂ ਨੇ learn ਕੀਤਾ ਹਾਂਜੀ ਆਪਣੇ ਪੁਰਾਣਿਆਂ ਸਿਆਣਿਆਂ ਤੋਂ so ਜਿਹੜੇ ਸਾਡੇ ਵੇਦਾਂ ਜਿਹੜੇ guidance ਹੈ it's amazing and it's coming on but I feel unfortunately it's being lost also ਜਦੋਂ ਅਸੀਂ ਹੋਲਿਸਟਿਕ ਦੀ ਗੱਲ ਕਰਦੇ ਹਾਂ ਕਿ ਆਯੁਰਵੇਦਾ ਮਤਲਬ ਕਿ ਸਿਰਫ ਸਰੀਰ ਦੇ ਉੱਤੇ ਧਿਆਨ ਦਿੰਦਾ ਹੈ ਕਿਉਂ right so ਹਾਂਜੀ ਉਹਦੇ ਬਾਰੇ ਦੱਸੋ ਥੋੜਾ ਜਿਹਾ so in Ayurveda number one thing is ਦੋਨੋਂ ਮਾਨਸਿਕ ਹਾਂਜੀ ਤੇ ਸਰੀਰਕ ਹਾਂਜੀ ਆ ਦੋਨੋਂ ਜੁਦਾ ਨਹੀਂ ਹੈ ਅਲੱਗ ਔਰ ਮਨ ਤਨ ਔਰ ਮਨ ਹਾਂਜੀ so ਮਾਨਸਿਕ would be so mental health ਸਰੀਰਕ is physical sort of symptoms and again in Western medicine ਜਦੋਂ ਤੁਸੀਂ ਜਾਂਦੇ ਆ ਮਾਨਸਿਕ ਦਾ ਟ੍ਰੀਟਮੈਂਟ ਅਲੱਗ ਆ ਸਰੀਰਕ ਦਾ ਅਲੱਗ ਆ not in Ayurveda ਤੇ ਨਾਲੇ ਇਹਨਾਂ ਨੂੰ ਕਈ ਵਾਰੀ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਅੰਗਰੇਜ਼ੀ ਦਵਾਈਆਂ ਇਹਨਾਂ ਨੂੰ ਜੋੜਿਆ ਨਹੀਂ ਜਾਂਦਾ ਕਿ ਹੋ ਸਕਦਾ ਹੈ ਇਹ ਅਸੀਂ ਅੱਗੇ ਵੀ ਸ਼ੋਅ ਦੇ ਵਿੱਚ ਗੱਲ ਕੀਤੀ ਹੈ ਕਈ ਵਾਰੀ ਕਿ ਫੋਰ ਐਗਜ਼ਾਮਪਲ ਐਂਗਜ਼ਾਇਟੀ ਕਿ ਅੱਜ ਕੱਲ੍ਹ ਕਹਿੰਦੇ ਐਂਗਜ਼ਾਇਟੀ ਬਹੁਤ ਹੁੰਦੀ ਹੈ ਪਹਿਲਾਂ ਤਾਂ ਨਹੀਂ ਸੀ ਹੁੰਦੀ ਐਂਗਜ਼ਾਇਟੀ ਪਹਿਲਾਂ ਵੀ ਹੁੰਦੀ ਸੀ ਸਾਡੇ ਕੋਲੇ ਲਫ਼ਜ਼ ਨਹੀਂ ਸੀਗੇ ਫੋਰ ਐਗਜ਼ਾਮਪਲ ਅਸੀਂ ਜੇ ਬੱਚੇ ਨਹੀਂ ਵਾਪਸ ਆਏ ਮੇਰੀ ਨਾਨੀ ਕਾਫੀ ਪਰੇਸ਼ਾਨ ਹੋ ਜਾਂਦੇ ਹੁੰਦੇ ਸੀ ਜੇ ਮੇਰੇ ਮਾਮਾ ਜੀ ਬਾਹਰ ਗਏ ਉਹਨਾਂ ਨੇ ਗੇਟ ਤੇ ਹਨਾ ਚੱਲਣਾ ਸ਼ੁਰੂ ਕਰ ਦੇਣਾ ਕਿ ਆਏ ਨਹੀਂ ਪਤਾ ਨਹੀਂ ਕੀ ਹੋ ਗਿਆ ਦਿਸ ਇਜ਼ ਆਲਸੋ ਐਂਗਜ਼ਾਇਟੀ ਪਰ ਇਹ ਐਂਗਜ਼ਾਇਟੀ ਵੀ ਫਿਰ ਸਾਡਾ ਫੋਰ ਐਗਜ਼ਾਮਪਲ ਜੇ ਸਾਡਾ ਕੋਈ ਸਿਰ ਦੁਖਣ ਲੱਗ ਗਿਆ ਜਾਂ ਸਾਡੀ ਸਾਹ ਚੜਨ ਲੱਗ ਗਿਆ ਫਿਰ ਅਸੀਂ ਉਹਨੂੰ ਸਰੀਰ ਦਾ ਸਮਝ ਲੈਂਦੇ ਆ ਕਿ ਇਹ ਸਰੀਰ ਨੂੰ ਤਕਲੀਫ ਆ ਸੋ ਵੀ ਆਰ ਟ੍ਰੀਟਿੰਗ ਦੈਟ ਸੈਪਰੇਟਲੀ to ਜਿਹੜੀ ਸਾਡੇ ਮਨ ਦੇ ਵਿੱਚ ਚੱਲ ਰਹੀ ਹੈ ਮਾਨਸਿਕ ਅਸੀਂ ਇਹ ਨਹੀਂ ਕਹਿੰਦੇ ਕਿ ਮੇਬੀ ਮੈਂ ਇਸ ਗੱਲ ਤੋਂ ਪਰੇਸ਼ਾਨ ਸੀ ਇਹਦੀ ਵਜ੍ਹਾ ਨਾਲ ਮੇਰਾ ਸਿਰ ਦੁਖਣ ਲੱਗ ਗਿਆ so we're not in the Western world we're not marrying the two together as much as we have ਆਪਣੀਆਂ ਬਹੁਤ ਸਾਲਾਂ ਤੋਂ ਸਦੀਆਂ ਤੋਂ ਸਾਡੇ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਕਿ ਇਹ ਚੀਜ਼ਾਂ ਸ਼ੁਰੂ ਤੋਂ ਹੀ ਏਦਾਂ ਚੱਲਦੀਆਂ ਆ ਰਹੀਆਂ ਨੇ absolutely you've hit the nail on the head they've always done that there's always been a link ਸੇ ਤੁਸੀਂ ਇਹ ਕਿਹਾ ਕਿ ਇਹ ਇੱਕ ਦੂਜੇ ਤੋਂ ਜੁਦਾ ਨਹੀਂ ਹੋ ਸਕਦੀਆਂ ਮਾਨਸਿਕ ਸਿਹਤ ਤੇ ਤਨ ਦੀ ਸਿਹਤ ਹਮੇਸ਼ਾ ਇਕੱਠੇ ਚੱਲਦੇ and ਦੋਨਾਂ ਦੀ dual effect ਹੈ ਸਾਡੇ ਮਾਨਸਿਕ ਹੈਲਥ ਸਾਡੀ ਬੋਡੀ ਤੇ ਇੰਪੈਕਟ ਕਰਦਾ ਸਾਡਾ ਬੋਡੀ ਹੈਲਥ ਸਾਡੇ ਮਾਨਸਿਕ ਇਫੈਕਟ ਤੇ ਹੈਲਥ ਕਰਦਾ so it's a ਮਾਨਸਿਕ and ਸਰੀਰਕ are joined in fact even now Western medicine I would like to say they're catching up actually ਹੌਲੀ they're catching up you know ਲੋਕੀ ਸੋਚਦੇ ਆ ਕਿ ਸਾਇੰਸ ਵੱਧ ਗਿਆ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਪ੍ਰਿੰਸੀਪਲਸ ਨੂੰ ਦੇਖਦੇ ਆ I think they're catching up and ਉਹ ਵੀ ਹੁਣ gut to brain ਦਾ axis ਉਹ ਵੀ ਹੁਣ ਮੰਨਣ ਲੱਗ ਗਏ ਤੇ ਜਦੋਂ ਪਰ ਇਹ ਆਪਾਂ ਮਨ ਦੀ ਤੇ ਤਨ ਦੀ ਗੱਲ ਕੀਤੀ ਆ is there any room in Ayurveda for atma for the mind body and the soul do we ever put these three together or do we just concentrate on the mind and the body no it's all ਸਾਰੀਆਂ ਗੱਲਾਂ ਤੇ ਧਿਆਨ ਦਿੱਤਾ ਜਾਂਦਾ I think when we talk about the soul I think it becomes more spiritual and that doesn't mean that there's no space in Ayurveda for that but it's all holistic ਮੈਂ ਤੁਹਾਡੀ ਇੱਕ ਵੀਡੀਓ ਦੇਖੀ ਸੀਗੀ ਤੁਸੀਂ ਦੱਸਦੇ ਸੀ ਕਿ ਉਹਦੇ ਵਿੱਚ ਸੌਣ ਦਾ ਟਾਈਮ ਕਿ ਇੰਨੇ ਤੇ ਇੰਨੇ ਦੇ ਵਿੱਚ ਸੌਣਾ ਚਾਹੀਦਾ ਇੰਨੇ ਤੇ ਇੰਨੇ ਦੇ ਵਿੱਚ ਜਾਗਣਾ ਚਾਹੀਦਾ even ਜੇ ਅਸੀਂ you said spiritual ਜੇ ਅਸੀਂ ਉਹਦੀ ਵੀ ਗੱਲ ਕਰੀਏ ਤਾਂ you do need to be up at a certain time to do your spiritual practices so for me it kind of does tie in yes it does and I suppose you can make connections wherever you would want you know in your whatever's important to you so ਇਹ ਤਾਂ ਆਪਾਂ ਥੋੜੀ ਜੀ ਗੱਲ ਕਰ ਲਈ ਤੁਹਾਡਾ ਆਯੁਰਵੇਦਾ ਦੇ ਵਿੱਚ ਇੰਟਰਸਟ ਕਿੱਥੋਂ ਪੈਦਾ ਹੋਇਆ
Yeah, I think so ਜਿਹੜੇ ਸੰਸਕਾਰ ਸੀ ਉਹ ਪਹਿਲੇ ਬਚਪਨ ਤੋਂ ਹੀ ਸੀ ਬਚਪਨ ਤੋਂ ਹੀ ਸੀ And ਅਸੀਂ then- ਸੰਸਕਾਰਾਂ ਬਾਰੇ ਵੀ ਗੱਲ ਕਰਾਂਗੇ ਕਿ Yes. ਕਿਹੜੇ ਹੁੰਦੇ ਨੇ ਮੇਨ ਵਨਸ ਪਰ ਸੌਰੀ ਤੁਸੀਂ ਕੁਝ ਕਹਿਣ ਲੱਗੇ ਸੀ yeah, no, ਸਾਡੇ ਜਿੱਦਾਂ ਸਾਡੇ ਘਰ 'ਚ ਮਾਹੌਲ ਥੋੜਾ ਉਸ ਤਰ੍ਹਾਂ ਦਾ ਸੀ but as we're growing up university work ਉਹ ਸਭ ਕੁਝ ਭੁੱਲ ਗਏ and life got in the way and I think ਮੇਰੇ ਵਾਸਤੇ ਜਿਹੜਾ turning point ਸੀ I would say about between 8 and 10 years ago ਮੇਰੀ ਆਪਣੀ ਸਿਹਤ quite low ਚੱਲ ਗਈ ਸੀ and ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿਉਂ ਹੋ ਰਿਹਾ just feeling absolutely awful I mean I couldn't even walk from here to my kitchen you know my health was really ਅੱਛਾ low ਤੁਹਾਡੀ ਇੰਨੀ ਸਿਹਤ ਡਾਊਨ it ਹੋ was ਗਈ very ਸੀ down doctors ਕੋਲ ਗਏ ਉਹਨੇ ਸਾਰੇ blood test ਕੀਤੇ ਸਾਰੇ perfect ਉਹਨਾਂ ਨੂੰ ਵੀ ਨਹੀਂ ਸਮਝ ਲੱਗ ਸੀ ਕਿ ਕੀ ਹੋ ਰਿਹਾ but there was something ਪਰ ਤੁਹਾਨੂੰ ਫਿਜ਼ੀਕਲ ਸਿੰਪਟਮਸ ਕੀ ਹੋ ਰਹੀਆਂ ਸੀਗੀਆਂ ਥਕਾਵਟ just out of breath ਥਕਾਵਟ just ਜਿੱਦਾਂ very low anxiety ਕਿਸੇ ਚੀਜ਼ ਮਨ ਨਹੀਂ ਲੱਗਦਾ ਸੀ ਕੋਈ ਕੰਮ ਨਹੀਂ ਕਰ ਪਾ ਰਹੀ ਸੀ just very very low ਇਹ 8-10 ਸਾਲ ਪਹਿਲਾਂ ਦੀ ਗੱਲ ਪਹਿਲੇ ਦੀ ਗੱਲ ਹੈ ਹਾਂਜੀ long term and so ਜਦੋਂ allopathic medicine ਤੋਂ ਕਿਉਂਕਿ ਅਸੀਂ ਉਹੀ ਜਾਣਦੇ ਸੀ ਹਾਂਜੀ ਡਾਕਟਰ ਦੇ ਕੋਲ ਜਾਣਾ yeah that's the main thing so ਜਦੋਂ ਉੱਥੋਂ ਮੈਨੂੰ ਕੋਈ relief ਨਹੀਂ ਮਿਲਿਆ ਫਿਰ ਮੇਰਾ interest holistic medicine 'ਚ ਪਿਆ ਉਸ ਟਾਈਮ ਤੇ ਤੁਹਾਡੀ ਫੈਮਿਲੀ ਨੂੰ ਵੀ ਪਤਾ ਸੀਗਾ ਕਿ ਮੀਨਾਕਸ਼ੀ ਕੁਝ ਠੀਕ ਨਹੀਂ ਹੈਗੀ ਜਾਂ ਮੀਨਾ ਨੂੰ ਕੋਈ ਤਕਲੀਫ ਹੈ ਤੇ ਉਸ ਟਾਈਮ ਤੇ ਵੀ ਤੁਹਾਡੇ ਫਾਦਰ ਸਾਹਿਬ ਨੇ ਕਿਹਾ ਸੀਗਾ ਕਿ ਇਹਦਾ ਪੇਟ ਨਾਲ ਤਾਲੁਕ ਹੈ he did but ਉਦੋਂ ਥੋੜਾ ਡਿਫਰੈਂਟ ਸੀ ਉਦੋਂ ਮੇਰਾ ਵਿਆਹ ਹੋ ਚੁੱਕਾ ਸੀ ਸੋ ਉਹਨਾਂ ਦਾ ਇੰਨਾ ਇਨਫਲੂਐਂਸ ਨਹੀਂ ਸੀਗਾ ਬੱਚੇ ਵੀ ਸੀ ਉਹ ਥੋੜੀ you know ਥੋੜਾ ਲਾਈਫ ਇਜ਼ ਡਿਫਰੈਂਟ ਹਾਂਜੀ ਜਦੋਂ ਕੋਲ ਰਹਿੰਦੀ ਸੀ ਡੈਡ ਦੇ ਕੋਲ ਰਹਿੰਦੀ ਸੀ 24 ਘੰਟੇ ਡੈਡ ਦੇ ਜਦੋਂ ਛਾਇਆ ਸੀ ਹਾਂਜੀ ਬਿਲਕੁਲ ਇਟਸ ਕੰਪਲੀਟਲੀ ਡਿਫਰੈਂਟ ਉਹ ਦੇਖਦੇ ਹੁੰਦੇ ਸੀ ਐਵਰੀਥਿੰਗ ਸੋ ਉਹ ਦੇਖ ਸਕਦੇ ਸੀ ਸੌਂਦੀ ਕਿੰਨੇ ਵਜੇ ਆ ਤੂੰ ਖਾਂਦੀ ਕਿਸ ਤਰ੍ਹਾਂ ਤੂੰ ਕੀ ਖਾਂਦੀ ਹੈ ਤੂੰ ਕਿੱਦਾਂ ਰਹਿੰਦੀ ਹੈ ਉਹਨਾਂ ਦੇ so he would have been able to then guide you ਜਦੋਂ ਤੁਸੀਂ ਸੈਪਰੇਟਲੀ ਰਹਿੰਦੇ ਆ ਉਹ ਆਫ ਕੋਰਸ ਉਹ ਆਪਣੀ ਐਡਵਾਈਸ ਦਿੰਦੇ ਸੀ ਪਰ ਉਹ ਵੀ they were confused what's going on I'm actually really interested in your father I'm interested to know bless his soul ਵਾਹਿਗੁਰੂ ਕਿ ਉਹ ਵੀ did he study Ayurveda in any shape way or form or is it something that was passed down to him I think my gyan yeah I think natural to be honest with you Kulji I think it's natural I think he's always been interested ਸਾਡੇ ਘਰ 'ਚ ਹਮੇਸ਼ਾ natural remedies ਦੀ ਕਿਤਾਬਾਂ everywhere ਸੀ not Ayurvedic English herbal remedies adi remedy ਉਹਨੂੰ ਹਮੇਸ਼ਾ ਸ਼ੌਕ ਸੀ and I think why ਉਹਨਾਂ ਨੂੰ ਸ਼ੌਕ ਸੀ because ਉਹਨੂੰ ਵੀ ਬਚਪਨ 'ਚ I think ਉਹਨਾਂ ਦਾ ਵੀ ਜਿੱਦਾਂ ਪੇਟ ਖਰਾਬ ਹੀ ਰਹਿੰਦਾ ਸੀ and ਉਹ ਵੀ ਆਪਣੇ ਸੋ ਉਹਨਾਂ ਨੇ ਖੁਦ ਆਪਣੀ ਨੌਲੇਜ ਇਹਨਾਂ ਚੀਜ਼ਾਂ ਬਾਰੇ ਵਧਾਈ trial and error ਉਹ ਹਕੀਮ ਕੋਲ ਜਾਂਦੇ ਸੀ ਹਾਂਜੀ ਪੁਰਾਣੇ ਜੋ ਸਾਡੇ ਹਾਂਜੀ ਉਹ ਹਮੇਸ਼ਾ ਮੈਨੂੰ ਕਹਾਣੀ ਦੱਸਦੇ ਸੀ ਕਹਿੰਦੇ ਉਹ ਦਿਨਾਂ 'ਚ ਸਾਡੇ ਕੋਲ ਹਕੀਮ ਹੁੰਦੇ ਸੀਗੇ ਡਾਕਟਰ ਹਕੀਮ ਕਹਿੰਦੇ ਸੀ ਤੁਸੀਂ ਇਸ ਤਰ੍ਹਾਂ ਖਾਓ ਇਸ ਤਰ੍ਹਾਂ ਕਰੋ ਮਾਨਸਿਕ ਉਹਨਾਂ ਦੀ ਮਾਨਸਿਕ ਹੈਲਥ ਨੂੰ ਦੇਖਦੇ ਸੀ ਤੂੰ ਸੋਚਣਾ ਪੜਾ and he understood there's something more going on and I think maybe ਮੇਰੇ father ਦੇ side of the family ਹੋ ਸਕਦਾ ਉਹਨਾਂ ਨੂੰ ਵੀ ਕਾਫੀ knowledge ਆ I still reach out to my cousins in India and ask them certain things about how do you make this how do you know what do you do because for us it's Ayurvedic but ਉਹਨਾਂ ਵਾਸਤੇ it's normal life it's just a way of life it's a way of life yeah ਸੇ ਤੁਸੀਂ ਕਹਿ ਰਹੇ ਹੋ ਕਿ 8-10 ਸਾਲ ਪਹਿਲਾਂ ਤੁਹਾਡੀ ਸਿਹਤ ਬਹੁਤ ਡਾਊਨ ਸੀ ਤੁਸੀਂ ਡਾਕਟਰ ਕੋਲੇ ਗਏ ਸਾਰਾ ਕੁਝ ਚੈੱਕ ਕੀਤਾ and everything was normal ਹਾਂਜੀ then but ਮੈਂ ਆਪਣੇ ਆਪ 'ਚ ਤਾਂ ਠੀਕ ਨਹੀਂ feel ਕਰਦੀ I couldn't do anything I couldn't walk my kids to school I couldn't do anything so ਫਿਰ ਉੱਥੋਂ ਮੈਨੂੰ holistic medicine 'ਚ interest ਪਿਆ at that time ਮੈਨੂੰ only western nutrition ਦਾ ਪਤਾ ਸੀ ਹਾਂਜੀ ਫਿਰ even then ਮੈਨੂੰ Ayurveda ਤਾਂ ਪਤਾ ਨਹੀਂ ਸੀ I just knew about nutritionist ਕੋਲ ਜਾਓ ਉਹ ਦੱਸਦੇ ਨੇ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ but I went to a nutritionist ਉਹਨਾਂ ਨਾਲ work ਕੀਤਾ ਸਿਹਤ ਥੋੜੀ improve ਹੋਈ I thought okay so ਇਹਦੇ ਮਤਲਬ ਖਾਣ ਪੀਣ ਦਾ ਲਿੰਕ ਹੈ ਹਾਂਜੀ so they helped me fair I went on a few more years still not feeling quite 100% then I think ਕੋਈ modality ਹੈ ਨਹੀਂ ਜਿਹੜਾ ਮੈਂ explore ਨਹੀਂ ਕੀਤਾ I've explored naturopathy I've explored homeopathy you know Ayurveda also Bowen therapy acupressure acupuncture you name it ਸਾਰਾ ਕੁਝ ਮੈਂ try ਕੀਤਾ ਕਿਉਂਕਿ I wanted answers ਕਿ ਕਿਉਂ ਹੋ ਰਿਹਾ ਮੇਰੇ ਨਾਲ ਇਸ ਤਰ੍ਹਾਂ and even though all these modalities I like to say are brilliant they all have their place but Kuljit I will say one thing ਜਿਹੜਾ ਮੇਰਾ ਕਿਉਂ ਦਾ ਜਵਾਬ
ਮੈਨੂੰ ਆਯੁਰਵੇਦਾ ਤੋਂ ਹੀ ਮਿਲਿਆ ਸੋ ਤੁਸੀਂ ਕੀ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਗਿਣੀਆਂ ਨੇ ਹੋਮਿਓਪੈਥੀ ਨੈਚੁਰੋਪੈਥੀ ਹਾਂਜੀ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਤੇ ਆਯੁਰਵੇਦਾ ਦੇ ਵਿੱਚ ਕੀ ਫਰਕ ਹੈ ਕੀ ਤੁਹਾਨੂੰ ਫਰਕ ਨਜ਼ਰ ਆਇਆ ਕਿ ਆਯੁਰਵੇਦਾ ਚੋਂ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਜੋ ਉਹਨਾਂ ਚੋਂ ਨਹੀਂ ਮਿਲੇ I tell you, I think Ayurveda is the only holistic science that I know of that can answer that way on a deeper level. ਉਹ ਬਾਕੀ ਤੁਹਾਨੂੰ ਦੱਸ ਸਕਦੇ ਆ ਕਿ ਉਹ ਤੁਸੀਂ ਆਹ ਲਾ ਲਓ ਇਹਦੇ ਨਾਲ ਤੁਸੀਂ better feel ਕਰਗੇ ਜਾਂ ਆਹ treatment ਕਰ ਲਓ ਪਰ ਕਿਉਂ ਹੋਇਆ in the first place? That's what I want to know. ਮੇਰੇ ਨਾਲ ਏਦਾਂ ਹੋਇਆ ਕਿਉਂ ਜਿਹੜੇ ਮੇਰੇ ਨਾਲ ਉਹ ਵੀ ਸੇਮ ਖਾਂਦੇ ਪੀਂਦੇ ਹਾਂਜੀ ਪਰ ਮੇਰੇ ਨਾਲ ਐਸਾ ਕਿਉਂ ਹੋ ਰਿਹਾ ਫਿਰ ਜਦੋਂ ਉਹ ਦੋਸ਼ਾਂ ਨੂੰ ਸਮਝਾਉਂਦੇ ਆ ਕਿ ਤੇਰਾ ਦੋਸ਼ਾ ਕੀ ਹੈ ਤੇਰਾ ਬੋਡੀ ਟਾਈਪ ਕੀ ਹੈ ਤੇਰਾ ਪ੍ਰਕਿਰਤੀ ਕੀ ਹੈ ਵਿਕਰਤੀ ਕੀ ਹੈ ਸੋ I will explain what these are in a minute. ਹਾਂਜੀ ਪਰ ਜਦੋਂ ਉਹ ਤੁਹਾਨੂੰ ਐਨਾਲਾਈਜ਼ ਕਰਦੇ ਤੁਹਾਡੀ ਬੋਡੀ ਟਾਈਪ ਨੂੰ ਫਿਰ ਤੁਹਾਨੂੰ ਅੰਡਰਸਟੈਂਡ ਹੁੰਦਾ ਕਿ ਅੱਛਾ ਉਹਦੇ ਕਰਕੇ that's why ਮੇਰਾ ਪੇਟ ਇਸ ਤਰ੍ਹਾਂ that's why ਜਦੋਂ ਮੈਂ ਇਹ ਚੀਜ਼ ਖਾਂਦੀ ਹਾਂ ਮੇਰਾ ਇਹ ਰਿਐਕਸ਼ਨ ਹੈ ਕਿਸੇ ਹੋਰ ਦਾ ਰਿਐਕਸ਼ਨ ਕੰਪਲੀਟ ਡਿਫਰੈਂਟ ਹੈ ਮੇਰਾ ਕਿਉਂ ਇਸ ਤਰ੍ਹਾਂ ਕਿਉਂਕਿ ਮੇਰੀ ਬੋਡੀ ਟਾਈਪ ਇਸ ਤਰ੍ਹਾਂ ਹੈ all different we're all individual that's what I love about Ayurveda as well ਉਹਨਾਂ ਨੂੰ ਪਤਾ ਸੀ ਕਿ ਹਰ ਇੱਕ ਬੰਦੇ ਇੰਡੀਵਿਜੂਅਲ ਦਾ ਉਹਨਾਂ ਦਾ ਬੋਡੀ ਟਾਈਪ ਹੈ ਤੁਸੀਂ ਇੱਕ ਦਵਾਈ ਸਾਰਿਆਂ ਨੂੰ ਨਹੀਂ ਦੇ ਸਕਦੇ you can have 5 people with the same ਬਿਮਾਰੀ and allopathic same ਦਵਾਈ ਦੇਣਗੇ ਪਰ some ਠੀਕ ਹੋ ਜਾਂਦੇ some ਨਹੀਂ ਠੀਕ ਹੋ ਜਾਂਦੇ ਕਿਉਂ ਔਰ ਤੁਸੀਂ ਰੀਅਲੀ ਇੰਪੋਰਟੈਂਟ ਗੱਲ ਕੀਤੀ ਹੈ ਕਿ ਹੋ ਸਕਦਾ ਕਿ 5 ਵਿਅਕਤੀ ਜਿਨ੍ਹਾਂ ਨੂੰ ਸਾਰਿਆਂ ਨੂੰ ਸੇਮ ਤਕਲੀਫ ਆ 5 ਨੂੰ ਹੀ ਗੋਡੇ ਦਾ ਦਰਦ ਹੈ ਜੇ ਤੁਸੀਂ ਅੰਗਰੇਜ਼ੀ ਡਾਕਟਰ ਕੋਲੇ ਜਾਓਗੇ ਜਿਹਨੂੰ ਅਸੀਂ ਐਲੋਪੈਥੀ ਕਹਿੰਦੇ ਆ ਕਿ ਉਹ ਇੱਕ ਦਵਾਈ ਦੇਣਗੇ ਗੋਡੇ ਦੇ ਦਰਦ ਦੀ that's it ਆ ਦੇਤੀ 5 ਨੂੰ ਪਰ ਆਯੁਰਵੇਦਾ ਦੇ ਵਿੱਚ ਉਹ 5 ਬੰਦੇ ਹੋ ਸਕਦਾ ਕਿ ਉਹਨਾਂ ਨੂੰ ਇੱਕੋ ਹੀ ਦਰਦ ਦੀ ਵੱਖਰੀ ਦਵਾ ਮਿਲੇ ਕਿਉਂਕਿ ਉਹਨਾਂ ਦਾ ਬੋਡੀ ਟਾਈਪ ਵੱਖਰਾ ਸੇ ਇਹ ਚੀਜ਼ ਇਹ ਗੱਲ ਮੈਨੂੰ ਵੀ ਸੁਣ ਲਈ ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਆਪਣੀਆਂ ਦਵਾਈਆਂ ਛੱਡ ਦਿਓ ਉਹ ਵੀ ਬਹੁਤ ਜ਼ਰੂਰੀ ਨੇ ਉਹ ਬਿਲਕੁਲ ਨਹੀਂ ਛੱਡਣੀਆਂ ਪਰ ਆਯੁਰਵੇਦਾ ਨੂੰ ਸਮਝਣ ਵਾਸਤੇ ਅੱਜ ਅਸੀਂ ਸਿਰਫ ਇੱਕ ਇੰਟਰੋਡਕਸ਼ਨ ਦੇ ਰਹੇ ਹਾਂ ਕਿ ਆਯੁਰਵੇਦਾ ਕੀ ਹੈ ਤੇ ਤੁਹਾਡਾ ਇੰਟਰਸਟ ਕਿੱਥੋਂ ਪੈਦਾ ਹੋਇਆ ਤੇ ਥੋੜੀ ਜੀ ਗੱਲ ਤੁਸੀਂ ਕੀਤੀ ਆ But one thing I would like to say is Ayurveda ਦਵਾਈ ਦਿੰਦੇ ਆ ਉਹਦੀ ਇੰਡੀਵਿਜੂਅਲ ਦੇ ਹਿਸਾਬ ਨਾਲ most importantly or diet and lifestyle ਦੱਸਦੇ ਆ so I think that's one thing I really want to clarify so one thing I think there's a lot of emphasis at the moment in the market when people hear of Ayurveda they think first it's medicine they're like this pill's good for this pill what can I take ashwagandha brahmi all these things turmeric these are all great herbs but and I know Oshadi ਕਹਿੰਦੇ ਆ they are still medicine I think I want people to understand that so let's emphasize on that let's slow down so ਤੁਸੀਂ ਕਹਿ ਰਹੇ ਹੋ ਕਿ ਅੱਜ ਕੱਲ ਇਹ ਇੱਕ ਭੁਲੇਖਾ ਤੁਸੀਂ ਦੂਰ ਕਰਨਾ ਚਾਹੁੰਦੇ ਹੋ ਕਿ ਆਯੁਰਵੇਦਾ ਦੇ ਵਿੱਚ ਜਿਵੇਂ ਅਸੀਂ ਕਹਿੰਦੇ ਆ ਕਿ ਆ ਲੈ ਲਓ ਆ ਇਹਦੀ ਤਕਲੀਫ ਲਈ ਹਲਦੀ ਅਸ਼ਵਗੰਧਾ ਤੁਸੀਂ ਇੱਕ ਦੋ ਚੀਜ਼ਾਂ ਦਾ ਹੋਰ ਵੀ ਨਾਂ ਲਿਆ so many there's turmeric there's brahmi there's so many shatavari so many herbs ਪਰ ਇਹ ਸੈਕੰਡ ਸਟੈਪ ਆ ਪਹਿਲਾ ਸਟੈਪ ਇਹ ਹੈ ਕਿ ਇਹ ਵੀ ਦਵਾਈਆਂ ਨੇ ਤੁਸੀਂ ਕਹਿ ਰਹੇ ਹੋ ਤੇ ਕਿਸੇ absolutely ਮੈਂ ਨਹੀਂ ਕਹਿ ਰਹੀ ਕਿ ਇਹ ਕੰਮ ਨਹੀਂ ਕਰਦੀਆਂ ਨੇ but ਹਾਂਜੀ ਜੇ ਤੁਸੀਂ ਜਿਹੜਾ root cause of the ਬਿਮਾਰੀ ਹੈ ਜਿਹੜੇ ਬਿਮਾਰੀ ਦੇ ਜੜ ਹੈ ਹਾਂਜੀ ਤੁਸੀਂ ਉਹ ਨਹੀਂ ਫਿਕਸ ਕਰਦੇ ਪਏ ਤੇ ਗੱਲ ਤੇ ਫਿਰ ਉੱਥੇ ਆ ਗਈ ਐਲੋਪੈਥਿਕ ਦੀ ਬਿਮਾਰੀ ਕੋਈ ਇੰਬੈਲੈਂਸ ਹੋ ਗਿਆ ਫਿਰ ਲਾ ਲਓ ਪਰ ਜਿਹੜਾ ਤੁਸੀਂ ਗਲਤ ਕਰ ਰਹੇ ਹੋ ਸਕਦਾ ਤੁਹਾਡੇ ਲਾਈਫ ਸਟਾਈਲ 'ਚ ਕੋਈ ਗਲਤ ਹੈ ਹੋ ਸਕਦਾ ਤੁਹਾਡੀ ਰੂਟੀਨ 'ਚ ਕੁਝ ਹੋ ਸਕਦਾ ਤੁਸੀਂ ਤੁਹਾਡਾ ਖਾਣ ਪੀਣ 'ਚ at the moment unfortunately that is the case we're eating a lot of processed foods we're not cooking enough so ਜਿੰਨੀ ਦੇਰ ਤੁਸੀਂ ਆਹ ਚੀਜ਼ਾਂ ਨਹੀਂ ਠੀਕ ਕਰੋਗੇ ਹੋ ਸਕਦਾ ਆਪਣਾ ਲਾਈਫ ਸਟਾਈਲ ਆਪਣਾ ਸੌਣ ਦਾ ਢੰਗ ਖਾਣ ਦਾ ਤਰੀਕਾ ਉਹ ਸਾਰੀਆਂ ਚੀਜ਼ਾਂ ਉਨੀ ਦੇਰ ਦਵਾਈਆਂ are not treating the root. They're not treating the root. So what will happen is ਉਹ ਦਵਾਈਆਂ ਠੀਕ ਹੈ they will help you with that symptom but ਜੇ ਤੁਸੀਂ ਕੁਝ ਗਲਤ ਕਰ ਰਹੇ ਹੋ ਤੁਹਾਡੇ diet and lifestyle ਦੇ ਵਿੱਚ ਉਹ symptoms ਕਿਸੇ ਹੋਰ way manifest ਹੋ ਜਾਣਗੇ body 'ਚ they'll pop up somewhere else ਹਾਂਜੀ because body ਤੁਹਾਨੂੰ ਕਹਿ ਰਹੀ ਹੈ body is talking to him body ਗੱਲ ਨਾਲ ਗੱਲ ਨਹੀਂ ਕਰ ਸਕਦੀ so through symptoms ਤੁਹਾਨੂੰ body show ਕਰਦੇ body ਤੁਹਾਨੂੰ ਕਹਿ ਰਹੀ ਹੈ ਕਿ look something's wrong body ਦੀ ਸੁਣੋ and that's what my dad used to always say when we were younger he'd say ਤੂੰ ਕੁਝ ਗਲਤ ਕੁਝ ਕੀਤਾ ਤੂੰ ਆਪੇ ਸੋਚ ਮੈਨੂੰ ਨਹੀਂ ਪਤਾ ਤੂੰ ਸੋਚ so he was got us thinking
what are we doing wrong? Introspection, Introspection, rather than jumping, think, okay, fine. And of course, je tonu doctor to, so really glad you said that allopathic je tonu doctor to koi dawai vagera, you must carry on having those. We never say stop those. But along with that, थोड़ा introspect करो कि मेरा lifestyle ठीक है, मेरा सोने दा तरीका, मेरा सोने दा routine ठीक है, मेरा खाना पीना ठीक है, मैं stress तो नहीं ज़्यादा कर रही, all these things you must think. We have to start thinking of this now. We can't just think goli lalle, let's carry on. हाँ जी बिल्कुल. I think time आ गया हो ना, बीमारियां too many बढ़ती पई हैं, there's mental health बढ़ रही है. We have to take stock of this now. ਤੁਸੀਂ ਇਹ ਵੀ ਗੱਲ ਕੀਤੀ ਹੈ ਥੋੜੀ ਜਿਹੀ ਕਿ ਲਾਈਫ ਸਟਾਈਲ ਦੀ, ਮੇਰੇ ਸੌਣ ਦਾ ਤਰੀਕਾ ਠੀਕ ਹੈ ਕਿ ਮੇਰੇ ਖਾਣ ਪੀਣ ਦਾ ਤਰੀਕਾ ਠੀਕ ਹੈ, ਪਰ ਤੁਸੀਂ ਇਸ ਤੋਂ ਪਹਿਲਾਂ ਦੋਸ਼ਾਸ ਦੀ ਵੀ ਗੱਲ ਕੀਤੀ ਸੀਗੀ. ਹਾਂਜੀ. ਵੱਖਰੇ ਵੱਖਰੇ ਹੁੰਦੇ ਨੇ ਇਸ ਦੋਸ਼ਾਂ ਨੂੰ ਅਸੀਂ ਸਿੰਪਲ ਇੱਕ ਜੇ ਅਸੀਂ ਕਹਿਣਾ ਚਾਹੀਏ ਤਾਂ ਬੋਡੀ ਟਾਈਪ ਕਹਿ ਸਕਦੇ ਹਾਂ. We can call it body type. We can call it. So that's, I think, viewers ਹੋਣਗੇ, that's how they've heard it. So they've it's three main body types. It's very vague. ਜੋ ਅਸੀਂ ਸੁਣਦੇ ਆ ਫਿਰ ਅਸੀਂ ਸੋਚਦੇ ਆ ਜੀ ਹਾਂਜੀ ਸਾਨੂੰ ਆਯੁਰਵੇਦਾ ਬਾਰੇ ਬਹੁਤ ਕੁਝ ਸਮਝ ਲੱਗ ਗਿਆ ਕਿ ਬੋਡੀ ਟਾਈਪ ਹੁੰਦਾ ਜੀ ਦੋਸ਼ਾਸ ਜਿਹੜੇ ਨੇ, ਪਰ what's the deeper than that? What is it actually? So let's go right to the beginning. Yes. Right, let's go right to the beginning. So in Ayurveda, so I just first of all just give you a definition. Ayur means life, Veda means knowledge. So what we're talking about is just knowledge of life. So आयुर ਦਾ ਮਤਲਬ ਹੈ ਜੀਵਨ ਔਰ ਵੇਦ ਦਾ ਜਿਵੇਂ ਸਾਨੂੰ ਪਤਾ ਮਤਲਬ ਹੈ ਗਿਆਨ. ਸੋ ਆਯੁਰਵੇਦਾ ਦਾ ਹੀ ਮਤਲਬ ਹੈ ਜੀਵਨ ਦਾ ਗਿਆਨ. ਸੋ ਜੀਵਨ ਅਸੀਂ ਕਿਸ ਢੰਗ ਦੇ ਵਿੱਚ ਆਪਣਾ ਗੁਜ਼ਾਰਨਾ ਹੈ, ਬਤੀਤ ਕਰਨਾ ਹੈ, ਕਿ ਕਿਸ ਢੰਗ ਨਾਲ ਖਾਣਾ ਪੀਣਾ ਸੌਣਾ, all of these things. Absolutely. ਹਾਂਜੀ. And so if we look at the absolute, what is Ayurveda based on? ਜਿਹੜਾ Ayurveda ਜਿਹੜਾ root ਹੈ ਉਹ ਪੰਜ ਮਹਾਭੂਤਿਆਂ ਤੇ ਬਣਿਆ. Panch Mahabhuta. So in translated that is five elements. Five elements. And those five elements are space, air, fire, water, and earth. So Tarti. So these are in Sanskrit. So these are space is Akasha. Hanji. And air is Vayu. And fire is Agni. And water is Jala, and earth is Prithvi. ਹਾਂਜੀ. ਤੇ in Ayurveda ਚ ਮੰਨਿਆ ਗਿਆ ਕਿ ਹਰ ਚੀਜ਼ ਸਾਡੇ ਯੂਨੀਵਰਸ, ਹਰ ਚੀਜ਼ ਪੰਜ ਮਹਾਭੂਤਿਆਂ ਤੋਂ ਹੀ ਬਣਿਆ. That's ਪੰਜ ਤੱਤ, essence, these elements, everything, you, me, plants, everything in the universe, ਹਰ ਚੀਜ਼ ਇਹਨਾਂ ਚੀਜ਼ਾਂ ਦੀ ਬਣੀ ਹੋਈ ਆ. ਉਹ ਤੇ ਆਪਾਂ ਵੀ ਮੰਨਦੇ ਆ. ਹਾਂਜੀ, ਉਹ ਤਾਂ ਸਾਨੂੰ so we know that. So it's all in line with nature. Now ਅਸੀਂ ਵੀ ਉਹ ਪੰਜ ਮਹਾਭੂਤਿਆਂ ਤੋਂ ਬਣੇ ਆ. But Ayurveda ਨੇ recognize ਕੀਤਾ ਕਿ ਸਾਡੇ ਸਰੀਰ 'ਚ some elements ਥੋੜੇ ਜ਼ਿਆਦਾ prominent ਆ. ਉੱਥੋਂ ਹੀ ਦੋਸ਼ੇ ਬਣੇ ਆ. It's amazing. So for example, ਜੇ ਤੁਸੀਂ Vata dosha ਸੁਣੇ. So the main three doshas are Vata dosha, Pitta dosha and Kapha dosha. These are the main doshas that everybody would have heard of. ਹਾਂਜੀ, ਜਿਹੜੇ ਸਾਰਿਆਂ ਨੇ ਸੁਣੇ ਹੋਣਗੇ. Vata dosha, space and air to bane hai. So akash te vayu to bane hai, vata dosha. So does this mean ਕਿ ਜੇ ਤੁਹਾਡਾ ਵਾਤਾ ਦੋਸ਼ਾ, it means ਕਿ ਇਹ ਦੋ ਚੀਜ਼ਾਂ ਤੁਹਾਡੇ ਅੰਦਰ ਜ਼ਿਆਦਾ ਹੀ ਨੇ? ਜ਼ਿਆਦਾ ਨੇ. That's it. So ਉਹਨਾਂ ਨੂੰ balance ਦੇ ਵਿੱਚ ਲੈ ਕੇ ਆਉਣਾ. Yeah. So if you look at the word dosha, actually dosha ਦਾ ਮਤਲਬ ਹੈ fault. Fault. So what dosha am I means what fault? What imbalance is inside me? Absolutely. So it's kind of like what's prominent. And so from there you can gauge what that person is likely to be physically and mentally, just on dosha to. And it makes sense because ਜਦੋਂ ਤੁਸੀਂ elements ਨੂੰ ਦੇਖਦੇ ਹੋ, ਹੁਣ ਤੁਸੀਂ space and air ਨੂੰ ਦੇਖਦੇ ਹੋ, ਤੁਸੀਂ akash and vayu ਨੂੰ ਦੇਖਦੇ ਹੋ. What are these elements, space and air? ਬੜੇ ਹਲਕੇ ਨੇ. Yeah, space and air are very light, move around a lot. There's no grounding there. Yeah, and air is can be very dry. So ਜਿਹੜਾ ਵਾਤਾ ਦੋਸ਼ਾ ਦਾ ਇਨਸਾਨ ਹੋਏਗਾ, ਜਿਹੜਾ ਵਾਤਾ ਦੋਸ਼ਾ ਇੰਡੀਵਿਜੂਅਲ ਹੋਗਾ, ਉਹਦੇ ਵਿੱਚ ਵੀ ਇਹੀ characteristics ਹੋਣਗੀਆਂ. So you will see ਬੜਾ ਪਤਲਾ body type ਹੋਏਗਾ ਉਹਦਾ, ਉਹਨਾਂ ਦਾ ਭਾਰ ਨਹੀਂ ਵੱਧਦਾ. In case sometimes ਉਹ consultant ਕੋਲ ਜਾਂਦੇ ਭਾਰ ਵਧਾਉਣ. So you will see these types of people. ਉਹਨਾਂ ਦੇ skin ਬੜਾ dry ਹੋਏਗਾ, hair dry. And because they are hyperactive. They're very active.
ਆਪਾਂ ਇਹਨਾਂ ਬਾਰੇ ਤੇ ਹੋਰ ਬਹੁਤ ਸਾਰੀਆਂ ਗੱਲਾਂ ਦੋਸ਼ਾਸ ਬਾਰੇ ਅਗਲੇ ਐਪੀਸੋਡ ਦੇ ਵਿੱਚ ਹੁਣ ਕਰਾਂਗੇ। ਐਂਡ ਇਹ ਐਪੀਸੋਡ ਦੇ ਵਿੱਚ ਆ ਚੀਜ਼ ਆਪਾਂ ਨੂੰ ਸਿੱਖਣ ਨੂੰ ਮਿਲੀ ਆ ਕਿ ਖਾਦੇ ਤੇ ਨਹੀਂ ਖਾਣਾ ਨਹੀਂ ਤਾਂ ਪਛਤਾਣਾ। ਸੋ ਇਹ ਇੱਕ ਚੀਜ਼ ਆ ਜੋ ਤੁਸੀਂ ਆਪਣੀ ਲਾਈਫ ਦੇ ਵਿੱਚ ਹੁਣੇ ਤੋਂ ਸ਼ੁਰੂ ਕਰ ਸਕਦੇ ਹੋ। ਮੈਂ ਵੀ ਕੋਸ਼ਿਸ਼ ਕਰਾਂਗੀ ਕਿਉਂਕਿ ਮੈਂ ਹਮੇਸ਼ਾ ਹੀ ਖਾਦੇ ਤੇ ਖਾਂਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।